ਪੰਜਾਬ ਯੂਥ ਕਾਂਗਰਸ ਵੱਲੋਂ ਅੱਜ ਪੰਜਾਬ ਭਾਜਪਾ ਦੇ ਪ੍ਰਧਾਨ ਸ਼ਵੇਤ ਮਲਿਕ ਦੀ ਰਿਹਾਇਸ਼ ਤੇ ਬਾਹਰ ਧਰਨਾ ਦਿੱਤਾ ਗਿਆ। ਯੂਥ ਕਾਂਗਰਸ ਦੇ ਆਗੂਆਂ ਨੇ ਮਲਿਕ ਉੱਤੇ ਕੈਬਨਿਟ ਮੰਤਰੀ ਨਵਜੋਤ ਸਿੱਧੂ ਲਈ ਭੱਦੀ ਸ਼ਬਦਾਵਲੀ ਦੀ ਵਰਤੋਂ ਕਰਨ ਦੇ ਇਲਜ਼ਾਮ ਲਗਾਏ। ਇਸ ਮੌਕੇ ਪ੍ਰਦਰਸ਼ਨਕਾਰੀਆਂ ਨੇ ਮਲਿਕ ਵਿਰੁੱਧ ਨਾਅਰੇਬਾਜ਼ੀ ਵੀ ਕੀਤੀ। ਦੂਜੇ ਪਾਸੇ ਭਾਜਪਾ ਪ੍ਰਧਾਨ ਨੇ ਕਾਂਗਰਸੀਆਂ ਉੱਪਰ ਗੁੰਡਾਗਰਦੀ ਕਰਨ ਦੇ ਇਲਜ਼ਾਮ ਲਗਾਏ ਤੇ ਕਿਹਾ ਕਿ ਪ੍ਰਦਰਸ਼ਨਕਾਰੀਆਂ ਨੇ ਉਹਨਾਂ ਉੱਪਰ ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਹੈ। ਮਲਿਕ ਨੇ ਇਸ ਦੀ ਸ਼ਿਕਾਇਤ ਪੰਜਾਬ ਦੇ DGP ਸੁਰੇਸ਼ ਅਰੋੜਾ ਨੂੰ ਭੇਜ ਦਿੱਤੀ ਹੈ ਤੇ ਇਹ ਮਸਲਾ ਭਾਰਤ ਦੀ ਸੰਸਦ 'ਚ ਉਠਾਉਣ ਦੀ ਗੱਲ ਵੀ ਆਖੀ ਹੈ। ਪਰ ਗਈ ਕਿਉਂਕਿ ਨਵਜੋਤ ਸਿੰਘ ਸਿੱਧੂ ਜੀ ਇੱਕ ਰਾਜਨੀਤਿਕ ਨੇਤਾ ਨੇ, ਉਹਨਾਂ ਨੇ ਮੇਰੇ 'ਤੇ ਪ੍ਰਹਾਰ ਕੀਤਾ ਸੀ ਰਾਜਨੀਤਿਕ, ਅਤੇ ਮੈਂ ਕੱਲ੍ਹ ਉਹਦਾ ਜਵਾਬ ਦਿੱਤਾ। ਪਰ ਕਿਉਂਕਿ ਨਵਜੋਤ ਸਿੰਘ ਸਿੱਧੂ ਇੱਕ ਕਮਜ਼ੋਰ ਨੇਤਾ ਨੇ, ਉਹ ਲੋਕਤੰਤਰ 'ਚ ਵਿਸ਼ਵਾਸ ਨਹੀਂ ਕਰਦੇ, ਗੁੰਡਾਤੰਤਰ 'ਚ ਵਿਸ਼ਵਾਸ ਰੱਖਦੇ ਨੇ, ਉਹਨਾਂ ਦੇ ਬੰਦਿਆਂ ਨੇ ਅੱਜ ਮੈਂ ਜੋ ਸਟੇਟਮੈਂਟ ਦਿੱਤੀ ਕੱਲ੍ਹ, ਔਰ ਉਹ ਮੇਰਾ ਫਰੀਡਮ ਆਫ ਸਪੀਚ ਹੈ, ਉਹਦੇ 'ਚ ਕੋਈ ਕਿਸੇ ਕਾਨੂੰਨ ਦੀ ਉਲੰਘਣਾ ਨਹੀਂ, ਇਹ ਫਰੀਡਮ ਆਫ ਸਪੀਚ ਸਾਨੂੰ ਮਿਲਿਆ ਹੋਇਆ, ਔਰ ਇਹ ਕਾਂਗਰਸ ਨੇ ਫਰੀਡਮ ਆਫ ਸਪੀਚ 'ਤੇ ਹਮਲਾ ਕੀਤਾ ਹੈ, ਜਿਸ ਤਰ੍ਹਾਂ ਐਮਰਜੈਂਸੀ ਦੇ ਵਿੱਚ ਸ਼੍ਰੀਮਤੀ ਇੰਦਰਾ ਗਾਂਧੀ ਜੀ ਨੇ ਕੀਤਾ ਸੀ। ਅੱਜ ਕਾਂਗਰਸ ਦੇ ਗੁੰਡੇ ਮਿੱਠੂ ਮੈਦਾਨ, ਜੋ ਇਹਨਾਂ ਦੇ ਕੌਂਸਲਰ ਹੈ, ਉਹਨਾਂ ਨੇ ਮੇਰੇ ਉੱਤੇ ਹਮਲਾ ਕੀਤਾ ਹੈ। ਮੇਰੇ ਨਾਲ ਸ਼੍ਰੀ ਆਨੰਦ ਸ਼ਰਮਾ ਜੀ, ਜਿਹੜੇ ਕਿ ਜ਼ਿਲ੍ਹਾ ਪ੍ਰਧਾਨ ਨੇ BJP ਦੇ, ਔਰ ਰਜਿੰਦਰ ਮੋਹਨ ਸਿੰਘ ਛੀਨਾ ਜੀ, ਜਿਨ੍ਹਾਂ ਨੇ ਲੋਕ ਸਭਾ ਦਾ ਚੋਣਾਵ ਲੜਿਆ, ਸੀਨੀਅਰ BJP ਨੇਤਾ ਨੇ, ਉਹ ਮੇਰੇ ਨਾਲ ਸੀਗੇ। ਜੇ ਉਸ ਵੇਲੇ ਮੇਰੇ ਗਨਮੈਨ ਚੌਕਸੀ ਨਾ ਦਿਖਾਉਂਦੇ, ਜਿਹੜੀ ਸਿਕਿਉਰਿਟੀ, ਅਤੇ ਅੱਜ ਸ਼ਾਇਦ ਅਸੀਂ ਤਿੰਨੋਂ ਜਣੇ ਜਿਹੜੇ ਸੀਗੇ, ਇਹਨਾਂ ਨੇ ਸਾਨੂੰ ਜਾਨੋਂ ਮਾਰ ਦੇਣਾ ਸੀਗਾ। ਤਲਵਾਰਾਂ ਔਰ ਡੰਡੇ ਇਹਨਾਂ ਦੇ ਹੱਥ ਹੀ ਸੀ ਜਿਹੜੇ ਆਏ, ਨੰਗੀਆਂ ਤਲਵਾਰਾਂ ਲੈ ਕੇ ਦੌੜੇ। ਅਸੀਂ ਹੁਣੇ ਜਾ ਰਹੇ ਹਾਂ ਪੁਲਿਸ ਕੰਪਲੇਂਟ ਦੇਣ, ਪੁਲਿਸ ਦੇ ਧਿਆਨ 'ਚ ਲੈ ਆਉਣ ਨੂੰ ਕਹਿਣਾ ਕਿ ਤੁਹਾਡੇ ਮੰਤਰੀ ਨਵਜੋਤ ਸਿੰਘ ਸਿੱਧੂ ਵਰਗੇ ਜਿੰਨਾ ਮਰਜ਼ੀ ਡਰਾ ਧਮਕਾ ਲੈਣ, BJP ਦਾ ਕਾਰਜਕਰਤਾ ਸਿਰ 'ਤੇ ਕਫਲ ਲੈ ਕੇ ਤੁਰਿਆ। ਸਾਨੂੰ ਲੋਕਾਂ ਨੂੰ ਸਿਖਾਇਆ ਹੀ ਇਹ ਗਿਆ ਕਿ ਜਿੱਥੇ ਵੀ ਕੋਈ ਲੋਕਤੰਤਰ ਦੀ ਹੱਤਿਆ ਕਰੇ, ਲੋਕਾਂ ਨੂੰ ਡਰਾਏ, ਤਾਂ ਤੁਸੀਂ ਉੱਥੇ ਛਾਤੀ ਦੇਣੀ ਹੈ। ਸਾਡੇ ਲੋਕ ਤਾਂ ਸ਼ਹੀਦ ਹੋ ਗਏ ਆਤੰਕਵਾਦ ਦੇ ਵਿੱਚ, ਆਤੰਕ ਦਾ ਮੁਕਾਬਲਾ ਕਰਦੇ ਹੋਏ। ਤੁਸੀਂ ਜਿੰਨਾ ਡਰਾਓਗੇ, ਅਸੀਂ ਉਨਾ ਪ੍ਰਬਲ ਹੋਵਾਂਗੇ, ਔਰ ਲੋਕਤੰਤਰਿਕ ਤਰੀਕੇ ਦੇ ਨਾਲ ਅਸੀਂ ਕੰਮ ਕਰਦੇ ਰਵਾਂਗੇ। ਨਵਜੋਤ ਸਿੰਘ ਸਿੱਧੂ ਜੀ ਸਾਨੂੰ ਡਰਾ ਨਹੀਂ ਸਕਦੇ। ਮੈਂ ਚੈਲੇਂਜ ਦੇਣਾ ਕਿ ਮੇਰੇ 'ਤੇ ਨਵਜੋਤ ਸਿੰਘ ਸਿੱਧੂ ਜੀ ਜਿੰਨੇ ਮਰਜ਼ੀ ਹਮਲੇ ਕਰਾ ਲਓ, ਮੈਂ ਡਰਨ ਵਾਲਾ ਨਹੀਂ ਹਾਂ। ਤੁਸੀਂ ਆਪਣੇ ਫੇਲੀਅਰ ਦਾ ਜਵਾਬ ਦਿਓ। ਮੈਂ ਕੀ ਕਿਹਾ? ਮੈਂ ਤਾਂ ਇਹੀ ਕਿਹਾ ਕਿ ਤੁਸੀਂ ਫੇਲ ਮੰਤਰੀ ਹੋ, ਤੁਸੀਂ ਅੱਜ ਤੱਕ ਕੋਈ ਕੰਮ ਨਹੀਂ ਕੀਤਾ। ਜੇ ਕੀਤਾ ਹੈ ਤਾਂ ਮੇਰੀ ਗੱਲ ਦਾ ਜਵਾਬ ਦੇ ਦਿਓ ਨਾ, ਪ੍ਰੈਸ ਦੇ ਸਾਹਮਣੇ ਆਓ। 1.5 ਸਾਲ ਦੇ ਵਿੱਚ ਮੰਤਰੀ ਦੇ ਤੌਰ 'ਤੇ ਜਿਹੜੇ ਕੰਮ ਤੁਸੀਂ ਕੀਤੇ ਨੇ, ਉਹਨਾਂ ਦਾ ਜਵਾਬ ਦਿਓ ਕਿ ਇਹ ਕੰਮ ਕੀਤੇ ਨੇ। ਅੱਜ ਤੁਸੀਂ ਪਿੱਠ 'ਤੇ ਵਾਰ ਕਰਦੇ ਪਏ ਹੋ, ਮੇਰੇ ਪਿੱਛੇ ਆਪਣੇ ਗੁੰਡੇ ਦੌੜਾਤੇ ਨੇ, ਆਪਣੇ ਕੌਂਸਲਰ ਦੇ ਨੇਤੱਤਵ ਦੇ ਵਿੱਚ। ਸੋ ਮੈਂ ਇਹਦੀ ਸ਼ਿਕਾਇਤ ਪ੍ਰਧਾਨ ਮੰਤਰੀ ਜੀ ਨੂੰ ਵੀ ਕਰਾਂਗਾ, ਮੈਂ ਇਹਦੀ ਸ਼ਿਕਾਇਤ ਰਾਜ ਸਭਾ ਦੇ ਜਿਹੜੇ ਚੇਅਰਮੈਨ ਨੇ, ਵੈਂਕਈਆ ਨਾਇਡੂ ਜੀ ਨੂੰ ਕਹਾਂਗਾ, ਮੈਂ DGP ਸਾਹਿਬ ਨਾਲ ਵੀ ਗੱਲ ਕੀਤੀ ਹੈ, ਮੈਂ ਕਮਿਸ਼ਨਰ ਸਾਹਿਬ ਨਾਲ ਵੀ ਗੱਲ ਕੀਤੀ ਹੈ, ਔਰ ਇਹ ਜਾਨਲੇਵਾ ਹਮਲੇ 'ਤੇ ਇੱਕ ਸਖਤ ਕਾਰਵਾਈ ਮੈਨੂੰ ਚਾਹੀਦੀ ਹੈ। ਜਿੱਥੇ ਇੱਕ ਮੈਂਬਰ ਪਾਰਲੀਮੈਂਟ ਜਿਸ ਸਟੇਟ 'ਚ ਸੁਰੱਖਿਅਤ ਨਹੀਂ ਹੈ, ਜਿੱਥੇ ਪੰਜਾਬ BJP ਦਾ ਪ੍ਰਧਾਨ ਸੁਰੱਖਿਅਤ ਨਹੀਂ ਹੈ, ਤਾਂ ਆਮ ਆਦਮੀ ਦਾ ਕੀ ਹਾਲ ਹੋਏਗਾ। ਮੈਂ ਸੰਸਦ 'ਚ ਵੀ ਇਸ ਇੰਸੀਡੈਂਟ ਦੀ ਆਵਾਜ਼ ਉਠਾਵਾਂਗਾ। ਔਰ ਆਪਾਂ ਯੂਥ ਕਾਂਗਰਸ ਵੱਲੋਂ ਸ਼ਵੇਤ ਮਲਿਕ BJP ਪ੍ਰਧਾਨ ਦਾ ਆਪਾਂ ਕਰੋਹ ਕੀਤਾ, ਉਹ ਭੱਜ ਚੁੱਕਾ ਇੱਥੋਂ, ਆਪਣੀ ਗੱਡੀ 'ਚ ਲੁਕ ਕੇ ਬਹਿ ਗਿਆ। ਉਹਨੂੰ ਇੰਨਾ ਹੀ ਕਹਿਣ ਆਏ ਸੀ, ਉਹਦਾ 2-4-5 ਦਿਨ ਪਹਿਲਾਂ ਅਪਸ਼ਬਦ ਯੂਜ਼ ਕੀਤਾ ਸਰਦਾਰ ਨਵਜੋਤ ਸਿੰਘ ਸਿੱਧੂ ਜੀ ਦੇ ਖਿਲਾਫ, ਪਰ ਉਹਨਾਂ ਨੂੰ ਮੈਂ ਇੰਨਾ ਗੱਲ ਕਹਿਣਾ ਚਾਹੁੰਦਾ, ਜਿੱਥੇ ਇਲੈਕਸ਼ਨ ਲੜਨੀ ਹੋ ਪਹਿਲਾਂ ਸਿੱਧੂ ਦੇ ਚੇਲੇ ਨਾਲ ਲੜ ਲੈ, ਬਾਕੀ ਤੇਰੀ ਗੱਲ ਬਾਅਦ 'ਚ। ਜਿਹੜੀ ਵਾਰਡ ਕਹੇਗਾ 85 'ਚੋਂ, ਉੱਥੇ ਮੈਂ ਇਲੈਕਸ਼ਨ ਲੜੂੰਗਾ ਕੌਂਸਲਰ ਦੀ। ਜਿੱਥੇ ਕਹੇਗਾ ਸਾਰਾ ਸ਼ਹਿਰ, ਭਾਵੇਂ ਛਿਆਟਾ ਹੋਵੇ, ਭਾਵੇਂ ਗ੍ਰੀਨ ਐਨ ਹੋਵੇ, ਭਾਵੇਂ ਇਹਦਾ ਘਰ ਹੋਵੇ, ਜਿੱਥੋਂ ਇਲੈਕਸ਼ਨ ਲੜਨਾ ਚਾਹੂਗਾ ਉੱਥੋਂ ਆਪਾਂ ਇਲੈਕਸ਼ਨ ਲੜਾਂਗੇ। ਇਹਦਾ ਕੋਈ ਲਿਹਾਜ਼ ਨਹੀਂ ਕਰਨਾ। ਜੇ ਸਿੱਧੂ ਸਾਹਿਬ ਕੋਲ ਮਾਫ਼ੀ ਨਾ ਮੰਗੇ, ਤੇਰਾ ਹਰ ਗਲੀ 'ਚ, ਹਰ ਜਗ੍ਹਾ ਘਰੋ ਕਰਾਂਗੇ ਆਪਾਂ, ਕਿਤੇ ਨਹੀਂ ਗੱਲ ਕਰਨੀ, ਆਪਾਂ ਕੋਈ ਲਿਹਾਜ਼ ਨਹੀਂ ਕਰਨਾ।